और मैं धनवादी हाँ साढ़े प्रधानमंत्री का मोदी जी का और पाकिस्तान के प्रधानमंत्री इमरान खान जी का जिन्होंने ये लांघा खुलवा दिता और गवर्नमेंट ऑफ इंडिया के मदद के नाल ये सारे दोनों जोड़े जो जगह ने इन्हों बड़े चंगे तरीके असं इन्हों अगे लेके जा रहे हैं। विधानसभा तो वही कोई चीज़ नहीं है साढ़े पंजाब पहले पातशाही की याद में 550 कैदी जो साढ़े जेल के उन्होंने असं रहा कर रहे हैं। अज इतने विराजमान साढ़े महापुरशो साढ़े संत समाज के महापुरशो साढ़े राष्ट्रपति जी साढ़े गवर्नर साहब साढ़े चीफ मिनिस्टर साहब राजस्थान के साढ़े अपनी सरकार के मिनिस्टर साहबान MLA साहबान MP साहबान और अज इतने सुशोभित गुरुआ की संगत जो कई दिन तो इत्थे तुसी हाजरी भरदे आए हो आप सारयां नूं वाहिगुरू जी का खालसा वाहिगुरू जी की फतेह। अज असी अपने पहले पातशाह श्री गुरु नानक देव जी महाराज का 550वां प्रकाश पुरब मना रहे हैं। पहला तो तुहानूं सारयां नूं साढ़े सारयां तो लख लख वधाई होवे। ये जिहड़ा दिहाड़ा है कदे कदे ही आउंदा है किसी की खुदकिस्मती हुंदी है कि जदों ये दिहाड़ा आवे वो कुछ सेवा करवा सकदा है। मैनू याद है मैं निका जा हुंदा सी ते मैं अपने नानके गया। मेरे नानके चूड़ल ने संगरूर जिला संगरूर लहरे दे कोल ते मेरे नाना जी उस जमाने नरमा लाया करते कपाह हुंदी सी उदों ते वो कपाह बेच के किसी नूं पैसे दे के तोड़ रहे से। साढ़े नाल मकोड़ साहब गुरद्वारा सी उत्थे भेज रहे से ते मैं पुछया उन्हां नूं कि नाना जी आ की कर रहे हो तुसी। मैं मेरा ख्याल 9 साल या 8 साल की उम्र होनी है 10 साल की ते वो कहिंदे बेटा जिहड़ा कुछ अज है ये उत्थे दी बख्शिश है गुरुआं दी बख्शिश है और गुरु घर दी संभाल फिर साडी जिम्मेवारी बन जाती है और दसवंध भेजदे से हर साल ये साडा हुक्म सी। दसवंध अपनी परंपरा है अपना धर्म है अपने सारे अज किन्ने ने लोग जो इस गल नूं सोचदे ने। तो मेरे वीरो महाराज ने इन्ने उदेश सानू दिते साडा यही कहा कि एक ही रब है वक् वक् तरीके नाल आपां मनाउने आ। कोई मुसलमान अपने तौर पर मनाउने ने ईसाई अपने तौर पर यहूदी अपने तौर पर असी अपने तौर पर पर रब एक ही है मनाउने वक् वक् तरीके नाल। इह गल्लां उदों लिखियां गईयां सी किसी नूं नहीं पता सी 500 साल पहला कि 500 साल बाद की बन जाणा इत्थे पंजाब दे विच। अज परमाणु शक्ति इत्थे वध रही है और मैं धनवादी हाँ साडे प्रधानमंत्री का मोदी जी का और पाकिस्तान के प्रधानमंत्री इमरान खान जी का जिन्होंने ये लांघा खुलवा दिता करतारपुर नूं। मैं गया सी कुछ दिन पहला मत्था टेक के आया सी दिल भरिया वो देखी वो स्थान जिथे साडे गुरुआं ने अपने अखीरले दिन उत्थे गुजारे इस दुनिया च फिर चले गए अकाल पुरख के चरणां च। और ये पहला कदम है जो पाकिस्तान ने चक्या जो एक प्यार का पैगाम है उहदे विच। मैं आस करदा किसी तरीके नाल ननकाणा साहब पंजा साहब होर साडे बड़े गुरद्वारे साहिबान ने उत्थे उह वी खोलो तुसीं ताकि साढ़े संगत जाके उत्थे मत्था टेक सके। और मेरी बेनती है मैं जब प्रधानमंत्री जी को मिलागा मैं उन्होंने भी यह गल कहूँगा उस दिन की मैं जिस दिन आए से उरे पर धनवादी उन्होंने धनवादी पाकिस्तान का कि यह गल हुई है इत्थे बैर की लोड़ नहीं 70 साल तो इत्थे बैर ही चलिया गोलियां चलदियां ने लोग मरते ने कोई फायदा नहीं।
ਪਿਆਰ ਦੀ ਜਿਹੜੀ ਹੈ ਭਾਵਨਾ, ਔਰ ਅੱਜ ਦੁਨੀਆ ਦੇ ਵਿੱਚ ਪਿਆਰ ਦੀ ਲੋੜ ਹੈ ਸਾਨੂੰ, ਉਹ ਪਿਆਰ ਜਿਹਦੇ ਨਾਲ ਇਸ ਲੋਕ ਦਾ ਕੋਈ ਭਵਿੱਖ ਬਣੇ, ਇਸ ਦੇਸ਼ ਦਾ, ਦੇਸ਼ ਦੇ ਬੱਚੇ ਨੌਕਰ ਲੱਗਣ, ਉਹਨਾਂ ਦਾ ਭਵਿੱਖ ਬਣੇ, ਪਰਿਵਾਰ ਫਲਣ ਫੁੱਲਣ ਹਿੰਦੁਸਤਾਨ 'ਚ ਔਰ ਸਾਡੇ ਪੰਜਾਬ 'ਚ। ਅਤੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਖੁੱਲਣ ਦੀ, ਔਰ ਉੱਥੇ ਜਿਹੜੇ ਗਏ ਹੋ ਤੁਹਾਨੂੰ ਵੀ ਵਧਾਈ, ਔਰ ਜਿਹੜੇ ਤੁਸੀਂ ਜਾਣ ਲੱਗੇ ਹੋ ਜਾਓ ਮੱਥਾ ਟੇਕੋ ਔਰ ਦੇਖੋ ਕਿੱਥੇ ਸਾਡੇ ਪਹਿਲੇ ਪਾਤਸ਼ਾਹੀ ਦੇ ਅੰਤਮ ਦਿਨ ਉੱਥੇ ਗੁਜ਼ਾਰੇ ਇਸ ਦੁਨੀਆ 'ਚ। ਅੱਜ ਅਸੀਂ ਆਪਣੇ ਤਰਫ ਤੋਂ ਪੰਜਾਬ ਸਰਕਾਰ ਨੇ ਸੁਲਤਾਨਪੁਰ ਲੋਧੀ ਜਿੱਥੇ ਮਹਾਰਾਜ ਨੇ ਇੰਨੇ ਸਾਲ ਉਹਨੇ ਗੁਜ਼ਾਰੇ, ਔਰ ਡੇਰਾ ਬਾਬਾ ਨਾਨਕ, ਅਸੀਂ ਇਹਨਾਂ ਨੂੰ ਇੱਕ ਹੈਰੀਟੇਜ ਪਰਿਵਾਰ ਦਾ ਪ੍ਰਦਾਨ ਦਿੱਤਾ ਗਿਆ ਹੈ, ਔਰ ਗਵਰਨਮੈਂਟ ਆਫ ਇੰਡੀਆ ਦੇ ਮਦਦ ਦੇ ਨਾਲ ਇਹ ਸਾਰੇ ਦੋਨੋਂ ਜੋੜੇ ਜਗ੍ਹਾ ਨੇ ਇਹਨਾਂ ਨੂੰ ਬੜੇ ਚੰਗੇ ਤਰੀਕੇ ਨਾਲ ਅਸੀਂ ਇਹਨਾਂ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਤਾਂ ਕਿ ਉਹ ਨਿਸ਼ਾਨੀ ਰਹੇ ਸਾਡੇ ਪਹਿਲੇ ਪਾਤਸ਼ਾਹੀ ਦੀ, ਜਿਹੜੀ ਵੀ ਹੈ ਉਹ ਇੱਕ ਨੰਬਰ ਦੀ ਨਿਸ਼ਾਨੀ ਹੋਵੇ ਜਿਹੜੀ ਦੁਨੀਆ ਤੋਂ ਆ ਕੇ ਲੋਕ ਸਾਡੇ ਦੇਖ ਸਕਣ। 35,000 ਬੰਦਿਆਂ ਦਾ ਪ੍ਰਬੰਧ ਕੀਤਾ ਗਿਆ, ਉਹਦੇ ਰਹਿਣ ਦਾ ਰਿਹਾਇਸ਼ ਦਾ, ਜਿਹੜੇ ਬਾਹਰੋਂ ਆ ਰਹੇ ਨੇ ਡੇਰਾ ਬਾਬਾ ਨਾਨਕ ਵੀ ਇਹੀ, ਲੰਗਰ ਸਾਡੇ ਖੁੱਲ੍ਹੇ ਨੇ, ਸਾਡੇ ਸੰਤ ਮਹਾਤਮਾ ਆਪਣੇ ਲੰਗਰ ਲਾਏ ਹੋਏ ਨੇ, ਕੋਈ ਕਮੀ ਨਹੀਂ ਕਿਸੇ ਗੱਲ ਦੀ, ਖਾਲਸੇ ਦੀ ਤਾਂ ਕਮੀ ਹੋਈ ਨਹੀਂ ਹੁੰਦੀ, ਲੇਕਿਨ ਇੱਥੇ ਕੋਈ ਕਮੀ ਨਹੀਂ, ਤੁਸੀਂ ਆਪਣੇ ਇੱਥੇ ਰਹੋ, ਮੱਥਾ ਟੇਕੋ, ਸਿਮਰਨ ਕਰੋ। ਅਸੀਂ ਇੰਟਰਫੇਥ ਕੌਂਕਲੇਵ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਸ਼ੁਰੂ ਕੀਤਾ ਤਾਂ ਕਿ ਧਰਮਾਂ ਨੂੰ, ਸਾਰੇ ਧਰਮਾਂ ਨੂੰ ਜੋੜ ਕੇ ਉਹਨਾਂ ਦਾ ਇੱਕ ਕਿਸਮ ਦਾ ਨਿਚੋੜ ਕੱਢ ਸਕੀਏ। ਇੱਕ ਵਿਧਾਨ ਸਭਾ ਦਾ ਅਸੀਂ ਇੱਕ ਸੈਸ਼ਨ ਬਣਾਇਆ ਸੀ 6 ਤਰੀਕ ਨੂੰ, ਜਿਹੜੇ ਉਪ ਰਾਸ਼ਟਰਪਤੀ ਜੀ ਆਏ ਸੀ, ਸਾਡੇ ਗਵਰਨਰ ਸਾਹਿਬ ਆਏ ਸੀ, ਔਰ ਗੁਰੂ ਸਾਹਿਬ ਦੇ ਵਾਸਤੇ ਹੀ ਸੀ, ਕੋਈ ਉੱਥੇ ਹੋਰ ਕੰਮ ਨਹੀਂ ਹੋਇਆ, ਸਿਰਫ ਗੁਰੂ ਸਾਹਿਬ ਦਾ ਦੀ ਯਾਦ ਵਾਸਤੇ, ਮਨਾਉਣ ਵਾਸਤੇ, ਰੱਖਣ ਵਾਸਤੇ। ਵਿਧਾਨ ਸਭਾ ਤੋਂ ਵੱਡੀ ਕੋਈ ਚੀਜ਼ ਨਹੀਂ ਹੈ ਸਾਡੇ ਪੰਜਾਬ 'ਚ, ਉਹ ਅਸੀਂ ਉੱਥੇ ਇੱਕ ਸੈਸ਼ਨ ਕੀਤਾ ਸੀ। ਇੱਕ ਹੁਣ ਓਪਨ ਯੂਨੀਵਰਸਿਟੀ ਅਸੀਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਚ ਅਸੀਂ ਖੋਲ੍ਹ ਰਹੇ ਹਾਂ ਤਾਂ ਕਿ ਵਿੱਦਿਆ ਹੋਰ ਇਸ ਨੂੰ ਅੱਗੇ ਲੈ ਕੇ ਜਾਈਏ। ਇੱਕ ਸਾਡੇ ਮਿਨਿਸਟਰ ਸਾਹਿਬ ਨੇ, ਚੰਨੀ ਜੀ ਮੇਰੇ ਕੋਲ ਖੜ੍ਹੇ ਨੇ, 11 ਯੂਨੀਵਰਸਿਟੀਆਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਜਿਹੜੀ ਚੇਅਰਸ ਨੇ ਅਸੀਂ ਲਗਵਾ ਰਹੇ ਹਾਂ। ਈਰਾਨ ਵਿੱਚੋਂ ਵੀ ਲੋਕ ਆਏ ਸੀ, ਹੋਰ ਜਗ੍ਹਾ ਤੋਂ ਆਏ ਸੀ, ਜਿੱਥੇ ਉਹ ਚੇਅਰਸ ਹੋਣਗੀਆਂ, ਔਰ ਉਹਨਾਂ ਦੀ ਜਿਹੜੀ ਸਿਖਲਾਈ ਹੈ ਉਹਦੇ 'ਤੇ ਰਿਸਰਚ ਹੋਰ ਅੱਗੇ ਹੋਏਗੀ। 11 ਯੂਨੀਵਰਸਿਟੀਆਂ ਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਹੈ। ਜਿਹੜੇ 550 ਬੰਦੇ ਜਿਨ੍ਹਾਂ ਨੇ, ਪੰਜਾਬੀਆਂ ਨੇ ਆਪਣਾ ਦੁਨੀਆ ਦੇ ਵਿੱਚ ਨਾਮ ਕਮਾਇਆ ਕਿਸੇ ਵੀ ਚੀਜ਼ 'ਚ, ਚਾਹੇ ਫੌਜ ਦੇ ਮੈਦਾਨ 'ਚ, ਚਾਹੇ ਕੋਈ ਇੰਡਸਟਰੀ ਵਿੱਚ, ਚਾਹੇ ਕੋਈ ਵਿੱਦਿਆ ਦੇ ਖੇਤਰ ਦੇ ਵਿੱਚ, ਉਹ 550 ਬੰਦਿਆਂ ਨੂੰ ਕਪੂਰਥਲੇ ਦੇ ਵਿੱਚ ਪਰਸੋਂ ਅਸੀਂ ਉਹਨਾਂ ਨੂੰ, ਉਹਨਾਂ ਦਾ ਨਾਂ ਅਸੀਂ ਐਲਾਨ ਕੀਤਾ, ਔਰ ਉਹਨਾਂ ਨੂੰ ਅਸੀਂ ਇੱਕ ਚਿੰਨ੍ਹ ਵੀ ਆਪਣਾ ਦਿੱਤਾ ਹੋਇਆ। ਇੱਕ ਪਿੰਡ ਬਾਬਾ ਨਾਨਕ ਦੇ ਜੀ ਦਾ ਹੁਣ ਸ਼ੁਰੂ ਹੋਣਾ, ਉਹ ਪਿੰਡ ਨੂੰ ਅਸੀਂ ਇੱਕ ਉਹ ਬਣਾਉਣਾ ਚਾਹੁੰਦੇ ਹਾਂ ਜੋ ਸਮੇਂ ਦੇ ਵਿੱਚ ਅੱਗੇ ਵਿੱਚ ਆਪਣੇ ਆਉਣ ਵਾਲੀਆਂ ਪੀੜ੍ਹੀਆਂ ਲਈ ਉੱਥੋਂ ਅਸੀਂ ਕੁਛ ਕਰ ਸਕੀਏ। ਹੋਰ ਇਹ ਸਾਲ, ਪੂਰੇ ਸਾਲ ਦੇ ਵਿੱਚ ਇਹ ਗੱਲਾਂ ਚੱਲਣੀਆਂ ਨੇ, ਅਸੀਂ ਅੱਜ ਨਹੀਂ ਮੁਕਾ ਰਹੇ, ਪੂਰੇ ਸਾਲ ਦੇ ਵਿੱਚ ਅਸੀਂ ਕਰ ਰਹੇ ਹਾਂ। ਲੇਕਿਨ ਖਾਸ ਕਰਕੇ ਮੈਂ ਦੱਸਣਾ ਚਾਹੁੰਦਾ, ਉਹ ਜਿਹੜੇ ਅੱਜ ਬਾਹਰਲੇ ਮੁਲਕਾਂ ਤੋਂ ਇੱਥੇ ਆਏ ਨੇ ਲੋਕ, ਇਹਨਾਂ ਦੀ ਇੱਕ ਮੰਗ ਸੀ ਕਿ ਇੱਕ ਸਪੈਸ਼ਲ ਫਾਸਟ ਟਰੈਕ, ਜਿਹੜੇ ਅਦਾਲਤਾਂ ਨੇ ਬੜੇ ਲੰਬੀ ਕਰ ਦਿੰਦੀਆਂ ਨੇ ਗੱਲਾਂ ਨੂੰ, ਅਸੀਂ ਇਹਨੂੰ ਫਾਸਟ ਟਰੈਕ ਕਰਾਉਣਾ ਚਾਹੁੰਦੇ ਹਾਂ ਤਾਂ ਕਿ ਇੱਕ ਵਾਰ ਬੰਦਾ ਆਏ, ਆਪਣਾ ਕੇਸ ਮੁਕਾ ਕੇ ਫਿਰ ਇੱਥੋਂ ਚਲਾ ਜਾਏ, ਬਾਰ ਬਾਰ ਆਉਣ ਦੀ ਲੋੜ ਨਹੀਂ। ਇਹ ਸਾਡੇ ਵਿਦੇਸ਼ਾਂ ਦੇ ਵਿੱਚ ਜਿਹੜੇ ਲੋਕ ਬੈਠੇ ਨੇ ਉਹਨਾਂ ਦੀ ਮੰਗ ਸੀ। ਔਰ ਦੂਸਰੀ ਮੰਗ ਤਾਂ ਨਹੀਂ, ਲੇਕਿਨ ਸਾਡਾ ਫਰਜ਼ ਬਣਦਾ ਸੀ ਕਿ ਪਹਿਲੇ ਪਾਤਸ਼ਾਹੀ ਦੀ ਯਾਦ ਵਿੱਚ 550 ਕੈਦੀ ਜੋ ਸਾਡੇ ਜੇਲ੍ਹ ਦੇ ਵਿੱਚ ਨੇ ਉਹਨਾਂ ਨੂੰ ਅਸੀਂ ਰਿਹਾ ਕਰ ਰਹੇ ਹਾਂ, ਉਹਨਾਂ ਵਿੱਚੋਂ 450 ਤਾਂ ਅਸੀਂ ਹੁਣ ਛੱਡ ਰਹੇ ਹਾਂ, ਔਰ ਬਾਕੀ ਸਾਲ ਦੇ ਦੌਰਾਨ ਅਸੀਂ ਇਹ 550 ਪੂਰੇ ਕਰ ਦਿੰਦੇ ਹਾਂ। ਔਰ ਸਾਡੀ ਪੁਲਿਸ ਫੋਰਸ ਜਿਹੜੀ ਸਾਰੀ ਸਵੇਰੇ ਤੋਂ ਲੈ ਕੇ ਰਾਤ ਤੱਕ ਆਪਣੀ ਡਿਊਟੀ ਨਿਭਾਉਂਦੀ ਹੈ, ਥੱਕੇ ਹੁੰਦੇ ਨੇ ਮੁੰਡੇ, ਲੇਕਿਨ ਅਸੀਂ ਉਹਨਾਂ ਦੇ ਵਾਸਤੇ ਇਸ ਦਿਨ ਨੂੰ ਯਾਦ ਰੱਖਣ ਲਈ ਤਾਂ ਕਿ ਆਪਣੇ ਉਰੇ ਤਖਮੇ ਲਾ ਸਕਣ, ਉਹਨੂੰ ਪ੍ਰਕਾਸ਼ ਪੁਰਬ
ਤਖਮਾ ਰਾਜ ਪੁਰਖ ਮੈਡਲ ਕਹਿ ਲਓ ਜਾਂ ਤਖਮਾ ਕਹਿ ਲਓ, ਉਹ ਅਸੀਂ ਉਹਨਾਂ ਨੂੰ ਐਲਾਨ ਕਰਦੇ ਹਾਂ ਦੇਵਾਂਗੇ, ਤਾਂ ਕਿ ਜੈਸੇ ਹੋਰ ਸਮਿਆਂ ਦੇ ਉੱਪਰ ਲੋਕ ਆਪਣੇ ਤਖਮੇ ਦਿੰਦੇ ਨੇ, 7 ਸਾਲ ਫੌਜ ਵਿੱਚ ਜਾਂ 15 ਸਾਲ ਜਾਂ 21 ਸਾਲ, ਇੱਥੇ ਵੀ ਪਹਿਲੇ ਪਾਤਸ਼ਾਹੀ ਦੀ ਯਾਦ ਵਿੱਚ ਅਸੀਂ ਇਹ ਕਰਾਂਗੇ। ਅਤੇ ਅੱਜ ਮੈਨੂੰ ਬੜੀ ਖੁਸ਼ੀ ਹੈ ਅੱਜ ਕਿ ਸਾਡੇ ਰਾਸ਼ਟਰਪਤੀ ਜੀ ਆਏ ਨੇ, ਗਵਰਨਰ ਸਾਹਿਬ ਆਏ ਨੇ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।